हेलो एवरीवन, वेलकम टू PB7 मॉडिफायर्स। मैं तुहाडा होस्ट गुरजीत सिंह ढिल्लों, ते अज आपां तुहाडे लई लैके आए जी एक मैसी दा बहुत खूबसूरत मॉडल। स्टिकर्स तो तुहानू लग रहा होगा कि यह मैसी फरग्यूसन 35 है, पर यह एक्चुअली मैसी फरग्यूसन 1035 DI है। एंड इहनू असीं कस्टम पेंट जॉब कीती आ, तुहानू सारियां डिटेल्स देवांगे इस ट्रैक्टर बारे। उस तो पहला मैं तुहानू दस दिंदा कि यह एक लिमिटेड एडिशन ट्रैक्टर आया सीगा मैसी वालों, एंड एक कस्टम कराया गया सीगा जी ओनर्स वालों, क्योंकि मैसी दे विच एक कस्टमाइजेशन दी ऑप्शन आउंदी है जिहनूं असीं कहिंदे मेक टू ऑर्डर, पर बहुत थोड़े लोगों नूं पता है एंड बहुत थोड़े लोग इस चीज़ नूं करा पाउंदे ने, क्योंकि मैसी तो कुछ भी कस्टमाइजेशन करवाउणी बहुत डिफिकल्ट आ। बट इस ट्रैक्टर दे विच कुछ कंपनी तो कस्टमाइजेशन आईयां जिहड़ियां कि असीं तुहानूं नैक्सट सैक्शन दे विच दसण जावां। हमेशा असं तुहानू ट्रैक्टर की पहली जी चीज़ दिखाने होंगे वो होंगे जी बॉडी वर्क, पर इस बारी असं तुहानू मैं दसना चाहूँगा कि इस ट्रैक्टर असी सारे मकैनिकल्स परफॉर्म किए हैं एंड असी इनू मकैनिकल साइड तो भी ये कुछ चेंजेस कीतिया ने जो कि बड़िया इंपॉर्टेंट तो बहुत फ्यूल एफिशियंसी पावर बढ़ाने वाली चेंजेस ने। ये असी 245 के पिस्टन पाए ने, 1035 DI नॉर्मली 1035 DI 245 जोड़े आते होंगे पहले उन्होंने इंजन सेम हों, इंजन ब्लॉक सेम से, सारा कुछ सेम हों, बट वो सिर्फ बोर साइज़ का डिफरेंस हों। सो 1035 DI का हों 88.9, तो वह हों 91.4, सो यदा असी 91.4 का बोर किया एंड जोड़ा असी इनू 245 के जोड़े पिस्टनस से लाइनरस पाए ने। सो ये जी फ्लाईवील की पावर आउटपुट है वो हैगा जी 45 हॉर्स पावर। तो दूसरा जी मकैनिकल साइड तो मैं इस ट्रैक्टर से तुम्हें चीज़ दस रहा है कि ये ट्रैक्टर जोड़ा आ ये कुछ चेंजेस ने। बेसिकली बहुत घट ट्रैक्टर आया जी 1035 DI जिहड़े कि 4 फॉरवर्ड स्पीड के नाल फैक्टरी तो आए हैं, तो ये उन्होंने कुछ ट्रैक्टरों चो एक है जी। एंड तुहानू मैं दस दिना कि टैफे दे विच एक ऑप्शन हुंदी है जी, उन्होंने कहिंदे मेक टू ऑर्डर। तुसीं अपने हिसाब नाल ट्रैक्टर नूं कस्टमाइज़ करा सकते हैं, बट टैफे जिहड़ा उन्हूं बहुत ज़्यादा तरजीह नहीं दिंदा, तो बहुत मुश्किल हुंदा है उस चीज़ नूं प्रोसैस करवाउणा। सो ओनर्स ने मेहनत की इस ट्रैक्टर नूं 4 स्पीड च फैक्टरी तो लिया। ये ट्रैक्टर 4 फॉरवर्ड स्पीड, 5 वार रिवर्स, तो ड्यूअल क्लच के नाल, डिस्क ब्रेक्स के नाल ट्रैक्टर जदों इन्होंने लिया सी उदों इस सैटअप के नाल आया सी। सो ये तो हो गया जी मकैनिकल साइड की गल, हुण आपां गल करांगे जी इहदी बॉडी वर्क की जो असीं कीता। सो सब तो पहला इंपोर्टेंट पार्ट बॉडी वर्क के विच आउंदा जी हुड। सो हुड जिहनूं आपां बोनट कहिंदे आ जी, इस ट्रैक्टर का जिहड़ा बोनट बहुत ज़्यादा गलिया होया सी ते उपरों भी उहदी हालत बहुत चंगी नहीं सी, इस करके असीं बोनट इहदा रिप्लेस किया। एंड ये एक टैफे जेन्युइन बोनट आ जी, ब्रांड न्यू फैक्टरी तो आया होया टैफे पैकिंग दे विच, ते फ्रंट ग्रिल इस जी बोनट सैटअप के नाल ही आती है। तो बट यह है कि ड्यूरिंग ट्रांजिट जो आते हैं तो उदों की कई बार ये डैमेज हो जाते हैं जी, स्क्रैचस आ जाते हैं, सो इस करके सानू बोनट्स रिप्ले रीपेंट करने पैंदे ने। तो जिहड़ा कलर कॉम्बीनेशन है जी रेड के नाल, आ कलर जिहड़ा ये हैगा इहनू कहिंदे एक्को ग्रे। सो असी एक्को ग्रे इस करके चूज़ किया क्योंकि जिहड़े जदों 1035 कला स्टैंडर्ड 35 आउंदा सी या इंग्लैंड तो ट्रैक्टर्स लॉन्च हुए सी तां उह ग्रे एंड रेड के कॉम्बीनेशन नाल आए सी। इंडियन वेरियंट्स के फिर ग्रे की जगह इतने ब्राउन या चॉकलेट कलर जिन्हों भी आप कुछ भी जिदा भी तुम समझ सकते हैं वो कलर जरा इंडियन वेरियंट आ गया से। सो इनू असी आ वेरियंट आ कलर किया एंड अज भी ये कलर जरा टैफे बना के बाहर भेज रही है, इस कलर नूं कहा जाता जी एग्को ग्रे, ठीक है जी। एंड उस तो अगली चीज़ जी है जी यदा फ्रंट बंपर, ओनर्स चाहते कि जोड़ा बंपर है बिल्कुल उदा ही रखना जिदा ट्रैक्टर्स आते। सो पहला इन्होंने लाल बंपर आते होंगे पर बाद वाले जोड़े वेरियंट्स आ जिदा कि आह वाला ट्रैक्टर आ जोड़े नवे हूँ अज जो मान लो तुम एक्को का ट्रैक्टर लाओगे तो ग्रे कलर के जोड़े आ फ्रंट बंपर के नाल आ। टायर साइज तक जाइए तो फ्रंट टायर जोड़े असी ये गुडईयर के 750/16 चूज़ किए आ, ये साड़ी तो कस्टमरस की जी चलो एक सलाह के नाल असी टायर साइज़ से डिसीजन लिया कि असी टायर साइज़ ये करना क्योंकि असी पिछे 13 के टायर पाने से, सो अगे अगर असी 6/16 रख देता ट्रैक्टर ने मोर नीवा हो जाना जिहड़ा कि सोहना नहीं लगना सी। सो 750 के नाल बिल्कुल लेवल्ड है इस टाइम ट्रैक्टर। सो फ्रंट रिम्स जोड़े आ ये फार्म ट्रैक T20 के यूज़ किए गए एंड सेंटर डिश का जोड़ा कॉम्बीनेशन है वो जोड़े मैनू मेरे हिसाब नाल अगर असी रेस्टोरेशन करते हैं तो मैं ग्रे पसंद है जी, तो मैं उन्होंने सुजैसट किया, उन्होंने कहा ठीक है जी ग्रे आप कलर कॉम्बीनेशन चूज़ करा, तो ग्रे एंड सिल्वर का कॉम्बीनेशन ये चूज़ किया गया जी। इधरली साइड से एज ऑलवेज साडे ट्रैक्टर्स बहुत ज़्यादा डिटेल्ड होंगे, बहुत बरीकी तैयार करते हैं, असी बेसिकली शो ट्रैक्टर तैयार करते हैं। हुण जिवें आ साइड होगी जी इंजन साइड, ये जिन्हें भी नोजल पाइप्स वगैरह या छोटिया छोटिया जिहड़ियां एक्सेसरीज़ ने या फ्यूल लाइनस ने
ਇਹਨਾਂ ਦੇ ਵਿੱਚੋਂ ਇਹ ਕੁਛ ਅਸੀਂ ਬਣਾ ਕੇ ਲਾਈਆਂ ਨੇ ਜੀ, ਕੁਛ ਨਵੀਆਂ ਕੰਪਨੀ ਦੀਆਂ ਨੇ, ਬਟ ਉਹਨਾਂ ਨੂੰ ਅਸੀਂ ਸਾਰਿਆਂ ਨੂੰ ਸੈਗਰੀਗੇਟ ਕਰਕੇ ਜ਼ਿੰਕ ਕਰਾ ਕੇ ਅਤੇ ਉਸ ਤੋਂ ਬਾਅਦ ਹੀ ਇੰਸਟਾਲੇਸ਼ਨ ਕਰਦੇ ਹਾਂ। ਇੱਦਾਂ ਹੀ ਅਸੀਂ ਅਗਰ ਫਰੰਟ ਐਕਸਲ 'ਤੇ ਆ ਜਾਈਏ ਅਤੇ ਫਰੰਟ ਐਕਸਲ ਦੇ ਵੀ ਜਿਹੜੇ ਕ੍ਰੈਕ ਐਡਜਸਟਮੈਂਟ ਵਾਲੇ ਬੋਲਟਸ ਹੁੰਦੇ ਨੇ ਜਾਂ ਰੇਡੀਅਸ ਆਰਮ ਦੇ ਬੋਲਟਸ ਹੁੰਦੇ ਨੇ, ਸੋ ਇਹ ਜਿਹੜੇ ਅਸੀਂ ਇਹਦੇ 'ਚ ਇਹ ਵੀ ਜ਼ਿੰਕ ਕਰਾ ਕੇ ਲਾਏ ਨੇ। ਸੋ ਜਿਹੜੇ 750-16 ਦੇ ਟਾਇਰ ਪਾਉਣ ਦੇ ਐਡਵਾਂਟੇਜ ਸਾਨੂੰ ਇਹ ਹੈ ਕਿ ਜਿਹੜਾ ਟਰੈਕਟਰ ਦਾ ਸਟੈਂਡ ਸਾ ਮੋਰੋਂ ਜਿਹੜਾ ਖੜਾਵਾ ਆ ਉਹ ਬਹੁਤ ਵੱਡਾ ਹੋ ਗਿਆ, ਮਤਲਬ ਫਰੰਟ ਐਂਡ ਇਹਦਾ ਬਹੁਤ ਜ਼ਿਆਦਾ ਬਲਕੀ ਲੱਗਦਾ ਅਤੇ ਬਹੁਤ ਕੰਪਲੀਮੈਂਟ ਕਰਦਾ ਟਰੈਕਟਰ, ਸੋ ਬਹੁਤ ਸੋਹਣਾ ਲੱਗ ਰਿਹਾ ਇਸ ਟਾਈਮ ਸੈਟਅਪ ਇਹ। ਅਤੇ ਹੈੱਡਲਾਈਟਸ ਦੀ ਗੱਲ ਕਰੀਏ ਤਾਂ ਅਸੀਂ ਉਹੀ ਕੰਬੀਨੇਸ਼ਨ ਚੂਜ਼ ਕੀਤਾ ਜੋ ਇਹਨਾਂ ਦੇ ਵਿੱਚ ਆਉਂਦਾ ਸੀ, ਸੋ ਇਹਦੇ 'ਚ ਹਾਈਲਕਸ ਦੀਆਂ ਲਾਈਟਸ ਯੂਜ਼ ਹੋਈਆਂ ਨੇ ਹੈੱਡਲੈਂਪਸ, ਐਂਡ ਅਸੀਂ ਕਲਰ ਜਿਹੜਾ ਇਹਨੂੰ ਰੈੱਡ ਦਾ ਕੰਬੀਨੇਸ਼ਨ ਚੂਜ਼ ਕੀਤਾ ਜੋ ਪਹਿਲੇ ਵਾਲੇ ਵੇਰੀਅੰਟਸ ਦੇ ਵਿੱਚ ਆਉਂਦਾ ਹੁੰਦਾ ਸੀ। ਅਤੇ ਹੁਣ ਜਿਵੇਂ ਇਹਦੇ 'ਚ ਐਂਡਸ ਅਸੀਂ ਨਵੇਂ ਲਾਏ ਨੇ, ਸੋ ਐਂਡਸ 'ਤੇ ਵੀ ਤੁਸੀਂ ਦੇਖ ਸਕਦੇ ਹੋ ਕੈਫੇ ਮਾਰਕਡ ਆ ਜੀ, ਅਤੇ ਨਾਲ ਦੀ ਨਾਲ ਹੀ ਪਾਰਟ ਨੰਬਰ ਵੀ ਜਿਹੜਾ ਉਹ ਮਾਰਕਡ ਆ। ਸੋ ਅਸੀਂ ਇਹਨੂੰ ਵੀ ਵਿੱਚ ਪੇਂਟ ਨਹੀਂ ਕੀਤਾ, ਅਸੀਂ ਕੋਸ਼ਿਸ਼ ਕਰਦੇ ਹੁੰਦੇ ਕਿ ਅਸੀਂ ਸ਼ੋ ਟਰੈਕਟਰਸ ਬਣਾਈਏ ਅਤੇ ਅਸੀਂ ਟਰੈਕਟਰਸ ਨੂੰ ਆਪਣੇ ਨੂੰ ਸ਼ੋ ਟਰੈਕਟਰ ਵਾਂਗ ਹੀ ਤਿਆਰ ਕਰਦੇ ਹਾਂ। ਸੋ ਇਹ ਜਿਹੜਾ ਟਰੈਕਟਰ ਆ ਬੇਸਿਕਲੀ ਯੂਪੀ ਤੋਂ ਸਾਡੇ ਕੋਲ ਆਇਆ ਸੀ ਅਤੇ ਯੂਪੀ ਹੀ ਵਾਪਸ ਜਾ ਰਿਹਾ, ਅਤੇ ਉਹਨਾਂ ਨੇ ਇਸ ਟਰੈਕਟਰ ਤੋਂ ਜਿਹੜਾ ਆ ਕੋਈ ਬਹੁਤ ਜ਼ਿਆਦਾ ਕੰਮ ਨਹੀਂ ਲੈਣਾ, ਉਹਨਾਂ ਨੇ ਇਹਨੂੰ ਐਜ਼ ਅ ਸ਼ੋ ਟਰੈਕਟਰ ਆਪਣੇ ਘਰ ਲਾਉਣਾ। ਸੋ ਅਸੀਂ ਇਹਨੂੰ ਤਿਆਰ ਵੀ ਉਸੇ ਹੀ ਹਿਸਾਬ ਨਾਲ ਕੀਤਾ ਤਾਂ ਕਿ ਇਹ ਇੱਕ ਸ਼ੋ ਟਰੈਕਟਰ ਦੇ ਤਰ੍ਹਾਂ ਉਹਨਾਂ ਦੇ ਘਰ 'ਚ ਜਿਹੜਾ ਉਹਨਾਂ ਦੇ ਘਰ ਦੀ ਜਿਹੜੀ ਆ ਸਜਾਵਟ ਨੂੰ ਵਧਾ ਸਕੇ। ਅਤੇ ਦੂਸਰੀ ਗੱਲ ਆ ਜੀ, ਇਹ ਟਰੈਕਟਰ ਨੂੰ ਅੱਜ ਅਸੀਂ ਕਾਫੀ ਜ਼ਿਆਦਾ ਟੈਸਟਿੰਗ ਕੀਤੀ ਹੈ ਜੀ, ਆਉਣ ਵਾਲੇ ਸੈਕਸ਼ਨ 'ਚ ਅਸੀਂ ਤੁਹਾਨੂੰ ਟੈਸਟਿੰਗ ਵੀ ਦਿਖਾ ਦਾਂਗੇ। ਤਕਰੀਬਨ 2 ਘੰਟੇ ਅਸੀਂ ਇਹਨੂੰ, ਵੈਸੇ ਤਾਂ ਅਸੀਂ ਮਕੈਨੀਕਲ ਜੋਬਸ ਤੋਂ ਬਾਅਦ ਵੀ ਟੈਸਟਿੰਗ ਕਰਦੇ ਹਾਂ ਜੀ 2-3 ਦਿਨ, ਬਟ ਫਿਰ ਵੀ ਹੁਣ ਫਾਈਨਲ ਡਿਲੀਵਰੀ ਤੋਂ ਪਹਿਲਾਂ ਅਸੀਂ ਇਹਦੇ 'ਚ ਇਹਨੂੰ ਚਲਾ ਕੇ ਦੇਖਿਆ ਕਿ ਕੋਈ ਲੀਕੇਜਸ ਵਗੈਰਾ ਨਾ ਹੋਣ। ਸੋ ਡਿਊਰਿੰਗ ਦਾ ਫੀਲਡ ਟੈਸਟਿੰਗ ਆਲਸੋ, ਅਤੇ ਹੁਣ ਵੀ ਇੱਥੇ ਵੀ ਤੁਸੀਂ ਦੇਖ ਸਕਦੇ ਹੋ ਕਿਤੇ ਕੋਈ ਆਇਲ ਲੀਕੇਜਸ, ਕੋਈ ਡ੍ਰੋਪਲੈਟ ਵੀ ਤੇਲ ਦਾ ਨਹੀਂ ਡੁੱਲਿਆ ਹੋਇਆ, ਅਤੇ ਇੱਦਾਂ ਹੀ ਫੀਲਡ ਟੈਸਟਿੰਗ 'ਚ ਵੀ ਕਿਤੇ ਕੋਈ ਲੀਕੇਜਸ ਨਹੀਂ ਆਈਆਂ ਸੀ। ਅਤੇ ਇਹਨੂੰ ਟਰਾਈਡ ਐਂਡ ਟੈਸਟਡ ਅੱਜ ਕਰਕੇ ਅਸੀਂ ਓਕੇ ਕਰਕੇ ਅਤੇ ਇਹਨੂੰ ਅੱਜ ਅਸੀਂ ਡਿਲੀਵਰ ਕਰਨ ਜਾ ਰਹੇ ਹਾਂ। ਅਤੇ ਹੁਣ ਇੱਧਰ ਤੁਹਾਨੂੰ ਮੈਂ ਇੱਕ ਹੋਰ ਚੀਜ਼ ਦਿਖਾਉਣੀ ਚਾਹੁੰਦਾ ਜੀ, ਆਹ ਸਟਿੱਕਰਸ ਦੀ ਗੱਲ ਕਰੀਏ ਤਾਂ ਇਹ ਸਟਿੱਕਰਸ ਜਿਹੜੇ ਹੈਗੇ ਨੇ ਜੀ ਇੱਥੇ ਲੱਗੇ ਹੋਏ ਆ ਮੈਸੀ 35 ਦੇ, ਪਰ ਜਦਕਿ ਇਹ ਟਰੈਕਟਰ ਮੈਸੀ 35 ਨਹੀਂ ਆ ਜੀ, ਇਹ ਹੈਗਾ ਮੈਸੀ 1035 DI। ਅਤੇ ਓਨਰਸ ਨੂੰ ਸੀਗਾ ਕਿ ਅਸੀਂ 1035 DI ਵਾਲੇ ਨਹੀਂ ਲਾਉਣੇ, ਕਿਉਂਕਿ ਵਰਲਡ ਵਾਈਡ ਜਿਹੜਾ ਮੈਸੀ ਫਰਗਿਊਸਨ 35 ਇਸ ਸ਼ੇਪ ਦੇ ਵਿੱਚ ਜ਼ਿਆਦਾ ਆਏ ਨੇ, ਸੋ ਇਸ ਕਰਕੇ ਅਸੀਂ ਮੈਸੀ ਫਰਗਿਊਸਨ 35 ਦੇ ਲਾਏ ਆ ਜੀ, ਕਿਉਂਕਿ ਇਹ ਕਸਟਮਾਈਜ਼ ਟਰੈਕਟਰ ਆ ਜੀ, ਫੈਕਟਰੀ ਤੋਂ ਵੀ ਸਪੈਸ਼ਲ ਐਡੀਸ਼ਨ ਆਇਆ ਸੀ। ਸੋ ਅਸੀਂ ਇਹਦੇ 'ਚ ਟੈਫੇ ਦਾ ਜਿਹੜਾ ਐਕਸਪੋਰਟ ਵੇਰੀਅੰਟਸ ਵਾਲਾ ਸਟਿੱਕਰ ਆ, ਦੇਖੋ ਆ ਤੁਸੀਂ ਦੇਖ ਸਕਦੇ ਹੋ ਸੀਰੀ ਸਪੈਸ਼ਲ, ਸੋ ਇਹ ਸਪੈਸ਼ਲ ਐਡੀਸ਼ਨ ਦੇ ਸਟਿੱਕਰਸ ਨੇ ਜੀ, ਟੈਫੇ ਜੈਨੂਇਨ ਨੇ, ਸੋ ਅਸੀਂ ਆਹ ਯੂਜ਼ ਕੀਤਾ। ਅਤੇ ਫਰਗਿਊਸਨ ਸਿਸਟਮ ਦਾ ਜਿਹੜਾ ਇਹ ਹਮੇਸ਼ਾ ਰਾਊਂਡ ਬੋਨਟ ਵਾਲੇ ਮੈਸੀ ਫਰਗਿਊਸਨ ਦੇ ਨਾਲ ਸਟਿੱਕਰ ਆਇਆ ਜੀ ਹਮੇਸ਼ਾ ਤੋਂ। ਇਸ ਪਾਸੇ ਅਸੀਂ ਤੁਹਾਨੂੰ ਆਲਰੇਡੀ ਸਾਰਾ ਦੱਸ ਚੁੱਕੇ ਹਾਂ ਜੀ, ਸਾਰੀਆਂ ਚੀਜ਼ਾਂ ਡੀਟੇਲਡ ਹੁੰਦੀਆਂ ਨੇ ਜੀ, ਈਵਨ ਇਹਦੀ ਫਿਲਟਰ ਅਸੈਂਬਲੀ ਵੀ ਨਵੀਂ ਲੱਗੀ ਆ। ਅਤੇ ਅਸੀਂ ਕੋਸ਼ਿਸ਼ ਕਰਦੇ ਹੁੰਦੇ ਕਿ ਅਸੀਂ ਹਰ ਛੋਟੀ ਛੋਟੀ ਚੀਜ਼ ਨੂੰ ਧਿਆਨ 'ਚ ਰੱਖੀਏ ਡਿਊਰਿੰਗ ਦਾ ਰੈਸਟੋਰੇਸ਼ਨ। ਢਲਾਈਆਂ ਦਾ ਜਿਹੜਾ ਤੁਸੀਂ ਪੇਂਟ ਫਿਨਿਸ਼ ਤੁਸੀਂ ਦੇਖ ਸਕਦੇ ਹੋ, ਅਸੀਂ ਕਿਸੇ ਵੀ ਢਲਾਈ 'ਤੇ ਕੋਈ ਬੋਡੀ ਫਿਲਰਸ ਜਾਂ ਇੱਦਾਂ ਦੀਆਂ ਚੀਜ਼ਾਂ ਨਹੀਂ ਯੂਜ਼ ਕਰਦੇ। ਅਤੇ ਹੁਣ ਜੇ ਆਪਾਂ ਗੱਲ ਕਰੀਏ ਜੀ ਇਹਦੇ ਫੈਂਡਰਸ ਦੀ, ਇਸ ਟਰੈਕਟਰ ਦੇ ਵਿੱਚ ਕਸਟਮਾਈਜ਼ ਫੈਂਡਰਸ ਨੇ, ਕਿਉਂਕਿ 1035 DI ਨੂੰ ਹਮੇਸ਼ਾ ਚੌਰਸ ਫੈਂਡਰ ਆਉਂਦੇ ਹੁੰਦੇ ਸੀ, ਚੌਰਸ ਮਡ ਗਾਰਡਸ ਆਉਂਦੇ ਹੁੰਦੇ ਸੀ, ਪਰ ਕਿਉਂਕਿ ਮਾਲਕ ਚਾਹੁੰਦੇ ਸੀ ਅਸੀਂ ਇਹਨੂੰ ਪੁਰਾਣੇ ਸਟਾਈਲ 'ਚ ਤਿਆਰ ਕਰਨਾ, ਸੋ ਮਡ ਗਾਰਡਸ ਦੇ ਟੈਫੇ ਜੈਨੂਇਨ ਨੇ ਨਵੇਂ ਬ੍ਰਾਂਡ ਨਿਊ ਟੈਫੇ ਤੋਂ ਲੈ ਕੇ ਅਸੀਂ ਮੰਗਾ ਕੇ ਲਾਏ ਨੇ। ਐਂਡ ਇਹ ਜਿਹੜੇ ਟੈਫੇ ਦੇ ਔਰਚਿਡ ਸਪੈਸ਼ਲ ਟਰੈਕਟਰਸ ਆਉਂਦੇ ਨੇ ਬਾਗਾਂ ਵਾਲੇ ਟਰੈਕਟਰ, ਉਹਨਾਂ ਦੇ ਵਿੱਚ ਇਹ ਵਾਲੇ ਮਡ ਗਾਰਡਸ ਆਉਂਦੇ ਨੇ। ਅਤੇ ਜਿਹੜੀਆਂ ਆਹ ਵਾਲੀਆਂ ਮਾਰਕਰ ਲਾਈਟਸ ਨੇ ਜੀ, ਇਹ ਇੰਡੀਅਨ ਵੇਰੀਅੰਟਸ ਦੀਆਂ ਨਹੀਂ ਆ, ਇਹ ਜਿਹੜੇ ਟਰੈਕਟਰਸ ਇੰਗਲੈਂਡ ਵਗੈਰਾ 'ਚ ਹੁੰਦੇ ਸੀ ਉਹਨਾਂ ਨੂੰ ਇਹ ਲਾਈਟਾਂ ਆਉਂਦੀਆਂ ਸੀ। ਇਹ ਵੈਸੇ ਬਟਲਰਸ ਓਰਿਜਨਲ ਆਉਂਦੇ ਸੀ, ਪਰ ਇਹ ਬਟਲਰਸ ਦੀ ਕਾਪੀ ਆ ਜੀ, ਇਹ ਬਟਲਰਸ ਦੀ ਯੂ ਦੀ ਜਗ੍ਹਾ ਵੀ ਆ, ਬਟਲਰਸ ਬਣ ਗਿਆ ਇਹ, ਸੋ ਇਹ ਫਸਟ ਕਾਪੀ ਆ ਜੀ, ਬਟ ਇਹ ਐਗਰੀ ਲਾਈਨ 'ਤੇ ਅਵੇਲੇਬਲ ਨੇ, ਇਹ ਐਗਰੀ ਲਾਈਨ ਤੋਂ ਹੀ ਆਈਆਂ ਨੇ। ਅਤੇ ਇੱਧਰ ਜਿਹੜਾ ਪਲੋ ਲੈਂਪ ਹੈ ਇਹਦਾ, ਉਹ ਅਸੀਂ ਇੱਥੇ ਜਗ੍ਹਾ ਦਿੱਤੀ ਹੁੰਦੀ ਹੈ ਜੀ, ਸੋ ਪਲੋ ਲੈਂਪ ਨੂੰ ਅਸੀਂ ਇਸ ਜਗ੍ਹਾ 'ਤੇ ਮਾਊਂਟ ਕੀਤਾ। ਅਤੇ ਹੁਣ ਆਪਾਂ ਜੇ ਪਿਛਲੇ ਪਾਸੇ ਦੀ ਗੱਲ ਕਰੀਏ ਤਾਂ ਪਿਛਲੇ ਪਾਸੇ 'ਚ ਇਹਦਾ 3-point ਲਿੰਕੇਜ ਸਿਸਟਮ, ਜਿਹੜਾ ਲਿੰਕਾਂ ਲੁੰਕਾਂ ਅਤੇ ਜੈਕ ਨਵੇਂ ਪਏ ਨੇ, ਹੁੱਕ ਅਸੀਂ ਕਸਟਮ ਕੀਤੀ ਹੈ ਜੀ PB7 'ਤੇ ਹੀ, ਸੋ ਇਹ ਕਸਟਮਾਈਜ਼ ਹੁੱਕ ਆ ਅਸੀਂ ਇਹਦੇ 'ਚ 5 ਸੂਤ ਮੋਟੀ ਪਲੇਟ ਲਾਈ ਹੈ ਜੀ, ਬਹੁਤ ਹੈਵੀ ਡਿਊਟੀ ਜਿਹੜੀ ਹੁੱਕ ਹੈ ਇਹਨੂੰ ਆਪਾਂ ਕਹਿ ਸਕਦੇ ਹਾਂ। ਓਨਰਸ ਨੂੰ ਸਿੰਗਲ ਹੁੱਕ ਚਾਹੀਦੀ ਸੀ ਨੀਵੇਂ ਹੀ, ਸੋ ਨੀਵਾਂ ਸੈਟਅਪ ਜਿਹੜਾ ਅਸੀਂ ਇਹ ਹੁੱਕ ਦਾ ਬਣਾਇਆ ਜੀ, ਬਹੁਤ ਡਿਊਰੇਬਲ ਹੁੱਕ ਹੈ ਜੀ ਇਹ। ਅਤੇ ਜੇ ਆਪਾਂ ਸੀਟ ਪੈਨ ਦੀ ਗੱਲ ਕਰੀਏ ਤਾਂ ਇੰਡੀਅਨ ਵੇਰੀਅੰਟਸ ਜਦੋਂ DI ਆਏ ਸੀ ਉਹਨਾਂ 'ਚ ਜਿਹੜੇ ਆਹ ਵਾਲੀਆਂ ਸੀਟਾਂ ਨਹੀਂ ਸੀ ਆਉਂਦੀਆਂ, ਇਹ ਜਿਹੜੇ ਪਹਿਲਾਂ ਵਾਲੇ ਬਹੁਤ ਇਨੀਸ਼ੀਅਲ ਡੇਜ਼ 'ਚ ਜਦੋਂ ਟਰੈਕਟਰਸ ਆਏ ਆ 1965-70 ਜਾਂ ਸ਼ਾਇਦ ਉਸ ਤੋਂ ਕੁਛ ਸਾਲ ਬਾਅਦ ਤੱਕ, ਉਦੋਂ ਇਹ ਸੀਟਾਂ ਆਉਂਦੀਆਂ ਸੀ। ਸੋ ਇਹ ਵੀ ਅਸੀਂ ਬਾਹਰੋਂ ਇੰਪੋਰਟ ਕਰਕੇ ਅਤੇ ਐਗਰੀ ਲਾਈਨ ਤੋਂ ਸੀਟ ਲਾਈ ਆ, ਅਤੇ ਨਾਲ ਦੀ ਨਾਲ ਇਹਦੀਆਂ ਗੱਦੀਆਂ ਵੀ ਬਾਹਰੋਂ ਆਈਆਂ ਹੋਈਆਂ ਨੇ।
ਤੁਸੀਂ ਮੈਂ ਵਿਊਅਰਸ ਨੂੰ ਕਹੂੰਗਾ ਕਿ ਅਗਰ ਕੋਈ ਆਪਣੇ ਟਰੈਕਟਰਸ ਦੇ ਪਾਰਟਸ ਮੰਗਾਉਣਾ ਚਾਹੁੰਦਾ ਤਾਂ ਐਗਰੀਲਾਈਨ ਇੱਕ ਵੈਬਸਾਈਟ ਹੈ ਜੀ agrilineproducts.com, ਉੱਥੋਂ ਜਾ ਕੇ ਤੁਸੀਂ ਆਪਣੇ ਪਾਰਟਸ ਆਰਡਰ ਕਰ ਸਕਦੇ ਆ ਐਂਡ ਤੁਹਾਡੇ ਘਰੇ ਡਿਲੀਵਰ ਹੋ ਜਾਣਗੇ। ਤੁਹਾਡੇ ਕਸਟਮਸ ਐਂਡ ਆਲ ਉਹ ਪੈਂਦਾ, ਥੋੜ੍ਹਾ ਐਕਸਪੈਂਸਿਵ ਹੋ ਜਾਂਦੀਆਂ ਉਹ ਚੀਜ਼ਾਂ, ਬਟ ਫਿਰ ਵੀ ਪਾਰਟਸ ਦੀ ਅਵੇਲੇਬਿਲਟੀ ਦਾ ਕੋਈ ਇਸ਼ੂ ਨਹੀਂ ਹੈ ਜੀ। ਅਤੇ ਇੰਸਟਰੂਮੈਂਟ ਕਲਸਟਰ 'ਤੇ ਆਈਏ ਤਾਂ ਇੱਕ ਬੜੀ ਸਪੈਸ਼ਲ ਚੀਜ਼ ਹੈ ਜੀ ਇਹਦੇ 'ਚ, ਇਹਦੇ ਸਾਰੇ ਜਿਹੜੇ ਮੀਟਰਸ ਨੇ ਉਹ ਟੈਫੇ ਜੈਨੂਇਨ ਯੂਜ਼ ਹੋਏ ਹੋਏ ਨੇ। ਅਤੇ ਜਿਹੜਾ ਇਹਦੇ ਜੋ ਅਸੀਂ ਚੇਂਜ ਕੀਤੀ ਹੈ ਜੀ, ਉਹ ਆਇਆ ਕਿ ਇਹਨਾਂ ਦੇ ਵਿੱਚ 1035 DA ਦੇ ਵਿੱਚ ਹਮੇਸ਼ਾ ਛੋਟੇ ਮੀਟਰ ਆਉਂਦੇ ਹੁੰਦੇ ਸੀ, ਪਰ ਕਿਉਂਕਿ ਆਪਾਂ ਇਹਨੂੰ ਮਾਲਕਾਂ ਦਾ ਵਿਚਾਰ ਸੀਗਾ ਕਿ ਮੀਟਰ ਵੱਡਾ ਲਾਉਣਾ, ਉਹ ਜਿਹੜਾ 35 ਦਾ ਮੈਸੀ ਹੁੰਦਾ ਸੀ ਸਟੈਂਡਰਡ ਦਾ, ਉਹਨੂੰ ਜਿਹੜੇ ਮੀਟਰਸ ਆਉਂਦੇ ਸੀ ਅਸੀਂ ਗਵਲਾ ਮੀਟਰ ਉਹੀ ਵਾਲਾ ਯੂਜ਼ ਕੀਤਾ ਇਹਦੇ 'ਚ। ਅਤੇ ਅੱਜ ਕੱਲ੍ਹ ਸਟੇਅਰਿੰਗ ਵੀਲਸ ਨੇ ਜਿਹੜੇ ਉਹ ਮੋਟੇ ਆ ਰਹੇ ਨੇ ਜੀ, ਥੋੜ੍ਹੇ ਜਿੱਦਾਂ ਫੋਰਡ ਦੇ ਆ ਰਹੇ ਨੇ ਜਾਂ ਫਾਰਮ ਟਰੈਕ ਦੇ ਆ ਰਹੇ ਨੇ, ਉਹ ਮੈਸੀ ਨੇ ਵੀ ਉੱਦਾਂ ਦੇ ਕਰਤੇ ਹੋਏ ਆ। ਅਤੇ ਇਹ ਵੀ ਅਸੀਂ ਜਿਹੜਾ ਆ ਕਿਸੇ ਕੋਲ ਪੁਰਾਣਾ ਸਟੋਕ ਪਿਆ ਸੀਗਾ ਜੀ, ਅਤੇ ਉਹਨਾਂ ਤੋਂ ਪੁਰਾਣੇ ਵਾਲੇ ਪਤਲੇ ਟਾਈਪ ਦਾ ਜਿਹੜਾ ਸਟੇਅਰਿੰਗ ਵੀਲ ਲੈ ਕੇ ਉਹ ਲਾਇਆ ਜੀ ਇਹਦੇ 'ਚ। ਅਤੇ ਆਹ ਨੋਬਸ ਵਗੈਰਾ ਤਾਂ ਇਹ ਤਾਂ ਰੂਟੀਨ ਦੇ ਆਈਟਮਸ ਨੇ ਜੀ, ਸਾਰੀਆਂ ਤਾਂ ਹਰ ਵਾਰੀ ਰਿਪਲੇਸ ਹੋ ਜਾਂਦੀਆਂ ਨੇ। ਅਤੇ ਬਾਕੀ ਗੱਲ ਕਰਦੇ ਹਾਂ ਜੀ ਹੁਣ ਆਪਾਂ ਇਹਦੇ ਰੇਅਰ ਟਾਇਰਸ ਦੀ। ਸੋ ਰੇਅਰ ਟਾਇਰਸ ਵੀ ਮੇਰੇ ਆਪਣੀ ਚੋਇਸ ਆ ਜੀ, ਮੈਨੂੰ ਮੈਂ ਸੁਜੈਸਟ ਕੀਤਾ ਸੀ ਆਹ ਵਾਲਾ ਟਾਇਰ, ਅਪੋਲੋ ਦਾ ਵਿਰਾਟ ਆ ਜੀ, ਇਹ ਬਹੁਤ ਸੋਹਣਾ ਲੱਗਦਾ ਕਿਉਂਕਿ ਓਨਰ ਰੇਡੀਅਲ ਟਾਇਰਸ ਨਹੀਂ ਸੀ ਪਾਉਣਾ ਚਾਹੁੰਦੇ। ਸੋ ਮੈਨੂੰ ਇਹ ਟਾਇਰ ਮੈਂ ਇੱਕ ਟਰੈਕਟਰ ਨੂੰ ਪਹਿਲਾਂ ਵੀ ਅਸੀਂ ਪਾਏ ਸੀ ਜੀ, ਅਤੇ ਉਸ ਤੋਂ ਬਾਅਦ ਮੈਨੂੰ ਬਹੁਤ ਸੋਹਣੇ ਲੱਗੇ ਟਾਇਰਸ, ਮੈਂ ਸੁਜੈਸਟ ਕੀਤਾ ਸੀ ਕਿ ਆਪਾਂ ਇਹ ਵਾਲੇ ਟਾਇਰਸ ਕੰਸਿਡਰ ਕਰ ਸਕਦੇ ਹਾਂ, ਐਂਡ ਉਹਨਾਂ ਨੇ ਮੈਨੂੰ ਕਿਹਾ ਕਿ ਤੂੰ ਟਰਾਈ ਕਰ ਲਾ ਅਗਰ ਮਿਲਦੇ ਆ। ਸੋ ਸਾਨੂੰ ਇਹ ਟਾਇਰਸ ਮਿਲ ਗਏ ਜੀ, ਐਂਡ ਬਹੁਤ ਸੋਹਣੇ ਲੱਗ ਰਹੇ ਟਾਇਰਸ ਬਾਏ, 13-6-28 ਦਾ ਪਿਛਲਾ ਟਾਇਰ ਆ। ਅਤੇ ਇੱਕ ਚੀਜ਼ ਮੈਂ ਟਾਇਰਸ ਨੂੰ ਲੈ ਕੇ ਤੁਹਾਨੂੰ ਇੱਕ ਇਨਫੋਰਮੇਸ਼ਨ ਜਨਰਲ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦਾ ਜੀ, ਅਗਰ ਅਸੀਂ ਮੰਨ ਲਓ ਆ 13 ਦਾ ਟਾਇਰ ਪਾਇਆ ਤਾਂ ਰਿਮ ਦੀ ਚੌੜਾਈ ਜਿਹੜੀ ਆ ਉਹ 12 ਇੰਚ ਹੋਣੀ ਚਾਹੀਦੀ ਆ। ਸੋ ਮੈਸੀ ਦੇ ਜਿਹੜੇ ਓਰੀਜਨਲ ਰਿਮਸ ਆਉਂਦੇ ਨੇ ਉਹ 10-28 ਦੇ ਆਉਂਦੇ ਨੇ, ਸੋ 10-28 ਦੇ ਰਿਮ 'ਤੇ ਕੰਪਨੀ 12-28 ਦਾ ਟਾਇਰ ਚਾੜ ਕੇ ਭੇਜਦੀ ਆ, ਜਿਹਦੇ ਕਰਕੇ ਮੈਸੀ 'ਚ ਇੱਕ ਬੜੀ ਕਾਮਨ ਪ੍ਰੋਬਲਮ ਆਉਂਦੀ ਆ ਕਿ ਉਹ ਇੱਕ ਗੁੱਡੀ ਟਾਇਰ ਦੀ ਆ, ਉਹ ਵੱਧ ਘਸਾਉਂਦਾ ਅਤੇ ਇੱਕ ਘੱਟ ਘਸਾਉਂਦਾ, ਜਦਕਿ 12 ਦੇ ਟਾਇਰ ਨੂੰ ਆਈਡਲ ਜਿਹੜਾ ਰਿਮ ਸਾਈਜ਼ ਹੋਣਾ ਚਾਹੀਦਾ ਉਹ 11 ਇੰਚ ਦਾ ਹੋਣਾ ਚਾਹੀਦਾ। ਸੋ 13 ਦੇ ਟਾਇਰ ਪਾਉਣੇ ਸੀ, ਸਾਨੂੰ 12 ਦਾ ਰਿਮ ਚਾਹੀਦਾ ਸੀ। ਸੋ 12 ਦੇ ਰਿਮਸ ਜਿਹੜੇ ਅਸੀਂ ਇਹ 4-3600 ਵਾਲੇ ਜਾਂ ਫਾਰਮ ਟਰੈਕ ਦੇ ਜਿਹੜੇ ਪੁਰਾਣੇ ਮਾਡਲਸ ਆਉਂਦੇ ਸੀ, ਸੋ ਇਹ ਉਹਨਾਂ ਤੋਂ ਲਏ ਹੋਏ ਆ ਜੀ। ਸੋ ਇਹ ਚੀਜ਼ ਤੁਸੀਂ ਹਮੇਸ਼ਾ ਧਿਆਨ ਰੱਖਿਆ ਕਰੋ ਕਿ ਜਿੰਨੇ ਸਾਈਜ਼ ਦਾ ਵੀ ਟਾਇਰ ਪਾਉਣਾ ਉਹ ਤੋਂ ਇੱਕ ਸਾਈਜ਼ ਥੱਲੇ, ਜੇ 14 ਦਾ ਟਾਇਰ ਪਾਉਣਾ ਤਾਂ 13 ਇੰਚ ਚੌੜਾ ਰਿਮ ਚਾਹੀਦਾ, 15 ਦਾ ਪਾਉਣਾ ਤਾਂ 14 ਚਾਹੀਦਾ, 16 ਦਾ ਪਾਉਣਾ ਟਾਇਰ ਤਾਂ 15 ਚਾਹੀਦਾ। ਸੋ ਇਹ ਚੀਜ਼ ਜਿਹੜੀ ਆ ਧਿਆਨ ਰੱਖਣ ਦੀ ਲੋੜ ਹੈ, ਨਹੀਂ ਤਾਂ ਤੁਹਾਡੇ ਟਾਇਰਸ ਦੇ ਵਿੱਚ ਅਨਈਵਨ ਵੇਅਰ ਦੀ ਜਿਹੜੀ ਪ੍ਰੋਬਲਮ ਆਊਗੀ, ਤੁਹਾਡੀ ਇੱਕ ਗੁੱਡੀ ਵੱਧ ਘਸ ਜੂਗੀ, ਇੱਕ ਘੱਟ ਘਸੂਗੀ। ਸੋ ਉਸ ਚੀਜ਼ ਤੋਂ ਬਚਣ ਲਈ ਤੁਹਾਨੂੰ ਆਹ ਜਿਹੜੀ ਬੇਸਿਕ ਇੱਕ ਚੀਜ਼ ਆ ਉਹ ਆਪਣੇ ਧਿਆਨ 'ਚ ਰੱਖਿਓ। ਅਤੇ ਰਿਮ ਐਜ਼ ਆਲਵੇਜ਼, ਹਮੇਸ਼ਾ ਵਾਂਗ ਸਾਡੇ ਰਿਮਸ ਜਿਹੜੇ ਆ, ਪਿਛਲੇ ਪਾਸੇ ਵੀ ਅਸੀਂ ਉਹੀ ਕੋਂਬੀਨੇਸ਼ਨ ਚੂਜ਼ ਕੀਤਾ ਜੀ, ਮੈਸੇਜ ਅਸੀਂ ਆਹੀ ਸੈਂਟਰ ਡਿਸ਼ ਦਾ ਕੋਂਬੀਨੇਸ਼ਨ ਗ੍ਰੇ ਨਾਲ ਕਰਦੇ ਹਾਂ, ਵਰਲਡਵਾਈਡ ਵੈਸੇ ਰੈੱਡ ਨਾਲ ਕੀਤਾ ਜਾਂਦਾ, ਪਰ ਕਿਉਂਕਿ ਮੈਨੂੰ ਇੱਦਾਂ ਸੋਹਣਾ ਲੱਗਦਾ ਸੀ ਅਤੇ ਟ੍ਰੈਕਟਰ ਐਕਚੁਲੀ ਆਊਟਕਮ ਵੀ ਬਹੁਤ ਸੋਹਣਾ ਆਉਂਦਾ ਇੱਦਾਂ, ਸੋ ਅਸੀਂ ਗ੍ਰੇ ਸੈਂਟਰ ਡਿਸ਼ ਐਂਡ ਸਿਲਵਰ ਜਿਹੜਾ ਰਿਮ ਚੂਜ਼ ਕਰਦੇ ਹਾਂ ਇਸ ਟਰੈਕਟਰ ਇਹਦੇ 'ਚ ਕੀਤਾ ਅਸੀਂ। ਅਤੇ ਕਿਉਂਕਿ ਰੂਟੀਨ ਵੇਅਰ ਐਂਡ ਟੇਅਰ ਹੋਈ ਹੋਈ ਸੀ ਟਰੈਕਟਰ 'ਤੇ, ਸੋ ਆ ਪੈਡਲਸ ਵਗੈਰਾ ਜਿਹੜੇ ਆ ਇਹ ਆਪਾਂ ਇਹਦੇ ਰਿਪਲੇਸ ਕਰਕੇ ਨਵੇਂ ਪਾਤੇ ਜੀ। ਅਤੇ ਇੱਦਾਂ ਹੀ ਅਸੀਂ ਅਗਰ ਲਿਫਟ ਕੁਆਡਰੈਂਟਸ ਦੀ ਗੱਲ ਕਰੀਏ, ਲਿਫਟ ਦੇ ਆ ਜਿਹੜੇ ਲੀਵਰਸ ਵਗੈਰਾ ਨੇ ਇਹ ਅਸੀਂ ਜ਼ਿੰਕ ਕਰਾ ਕੇ ਪਾਤੇ ਨੇ, ਸੋ ਕੁਆਡਰੈਂਟਸ ਜਿਹੜੇ ਆ ਇਹ ਚੇਂਜ ਹੋ ਗਏ, ਅਤੇ ਇੱਧਰ ਪੈਡਲਸ ਐਂਡ ਆਲ ਇਹ ਸਾਰੀਆਂ ਚੀਜ਼ਾਂ ਰਿਪਲੇਸ ਹੋ ਗਈਆਂ। ਪ੍ਰੀ ਕਲੀਨਰ ਦੀ ਅਸੀਂ ਗੱਲ ਕਰੀਏ ਤਾਂ ਇਹਦੇ 'ਚ 2-3 ਵੇਰੀਅੰਟਸ ਆਉਂਦੇ ਨੇ। ਅੱਜ ਕੱਲ੍ਹ ਮੈਸੀ ਦੇ ਮੋਟੇ ਮੋਟੇ ਆਉਂਦੇ ਨੇ ਜੀ, ਵੱਡੇ ਸ਼ੀਸ਼ੇ ਵਾਲੇ, ਪਰ ਮੈਨੂੰ ਉਹ ਸੋਹਣੇ ਨਹੀਂ ਲੱਗਦੇ ਬਹੁਤੇ। ਸੋ ਆਹ ਵਾਲੇ ਵੀ ਮਿਲਦੇ ਨੇ ਮਾਰਕੀਟ 'ਚ ਆਉਂਦੇ, ਇਹ ਵੀ ਤੁਸੀਂ ਅਗਰ ਡੀਲਰ ਨੂੰ ਰਿਕੁਐਸਟ ਕਰੋਗੇ ਕਿ ਪੁਰਾਣੇ ਵਾਲਾ ਚਾਹੀਦਾ, ਸੋ ਇਹ ਵੀ ਮਿਲ ਜਾਂਦਾ। ਸੋ ਆਪਾਂ ਇਹਦੇ 'ਚ ਪ੍ਰੀ ਕਲੀਨਰ ਡਸਟ ਕਲੈਕਟਿੰਗ ਬਾਊਲ ਜਿਹੜਾ ਉਹ ਪੁਰਾਣੇ ਵਾਲਾ ਚੂਜ਼ ਕੀਤਾ। ਸੈਲਫ ਸਟਾਰਟਰ ਜਿਹੜਾ ਆਪਾਂ ਇਹਦੇ 'ਚ ਲੂਕਸ ਦਾ ਯੂਜ਼ ਕੀਤਾ ਜੀ। ਅੱਜ ਕੱਲ੍ਹ ਮਿੰਡਾ ਬਹੁਤ ਇਨ ਹੈ ਜੀ, ਮਿੰਡਾ ਦਾ ਬਹੁਤ ਜ਼ਿਆਦਾ ਚੱਲ ਰਿਹਾ, ਪਰ ਮੈਨੂੰ ਸੀਗਾ ਕਿ ਲੂਕਸ ਦਾ ਲਾਈਏ ਕਿਉਂਕਿ ਪੁਰਾਣੇ ਟਰੈਕਟਰ 'ਚ ਲੂਕਸ ਦਾ ਆਉਂਦਾ ਸੀ, ਐਂਡ ਆਲਟਰਨੇਟਰ ਵੀ ਲੂਕਸ ਦਾ, ਅਤੇ ਆਲਟਰਨੇਟਰ ਦਾ ਗਾਰਡ ਵੀ ਜਿਹੜਾ ਉਹ ਅਸੀਂ ਨਵਾਂ ਲਾਇਆ, ਇਹਦੇ 'ਚ ਗਾਰਡ ਮਿਸਿੰਗ ਸੀਗਾ। ਸੋ ਓਵਰਆਲ ਜੇ ਆਪਾਂ ਗੱਲ ਕਰੀਏ ਤਾਂ ਟਰੈਕਟਰ ਦਾ ਜਿਹੜਾ ਸਟੈਂਸ ਆ ਉਹ ਬਹੁਤ ਸੋਹਣਾ ਬਣਿਆ ਜੀ, ਆਊਟਕਮ ਬਹੁਤ ਸੋਹਣਾ ਮੈਨੂੰ ਲੱਗ ਰਿਹਾ ਕਿ ਆਇਆ ਹੋਊਗਾ। ਅਤੇ ਹੁਣ ਅਸੀਂ ਤੁਹਾਡੇ ਇਸ ਵੀਡੀਓ ਦੇ ਨੈਕਸਟ ਸੈਕਸ਼ਨ ਦੇ ਵਿੱਚ ਇਹਦਾ ਜਿਹੜਾ ਫੀਲਡ ਟੈਸਟਿੰਗ ਦੀ ਵੀਡੀਓ ਉਹ ਅਟੈਚ ਕਰਨ ਵਾਲੇ ਹਾਂ, ਸੋ ਉਹ ਤੁਸੀਂ ਫੀਲਡ ਟੈਸਟਿੰਗ ਦੀ ਜਿਹੜੀ ਵੀਡੀਓ ਦੇਖ ਸਕਦੇ ਹਾਂ। ਅਤੇ ਉਸ ਤੋਂ ਬਾਅਦ ਤੁਸੀਂ ਸਾਨੂੰ ਕਮੈਂਟ ਕਰਕੇ ਇਹਦੀ ਪਰਫੋਰਮੈਂਸ ਬਾਰੇ ਜ਼ਰੂਰ ਦੱਸਿਓ ਕਿ ਕਿੱਦਾਂ ਦਾ ਪਰਫੋਰਮ ਕੀਤਾ ਇਹਨੇ। ਅਤੇ ਮੇਰੇ ਹਿਸਾਬ ਨਾਲ ਇਹਨੇ ਬਹੁਤ ਸੋਹਣਾ ਪਰਫੋਰਮ ਕੀਤਾ ਅੱਜ, ਅਤੇ ਬਾਕੀ ਤੁਸੀਂ ਵਿਊਅਰਸ ਨੇ ਸਾਨੂੰ ਸਾਰਾ ਦੱਸਣਾ ਜੀ। ਲਓ ਜੀ ਆਪਾਂ ਹੁਣ ਪਹੁੰਚ ਗਏ ਹਾਂ ਜੀ ਫੀਲਡ 'ਚ, ਅਤੇ ਆਪਾਂ ਹੁਣ ਇਹਨੂੰ ਟੈਸਟਿੰਗ ਕਰਨ ਲੱਗੇ ਹਾਂ ਟਰੈਕਟਰ ਨੂੰ। 13 ਟਾਈਮ ਦਾ ਟੇਲਰ ਪਾਇਆ ਹੋਇਆ ਜੀ, ਅਤੇ ਤੁਹਾਨੂੰ 13 'ਤੇ ਇਹਦੀ ਪਰਫੋਰਮੈਂਸ ਦਿਖਾਵਾਂਗੇ। ਐਂਡ ਕਿਉਂਕਿ ਇਹ ਸਾਡਾ ਇੱਕ ਪ੍ਰੋਟੋਕੋਲ ਹੈ ਜੀ, ਜਦੋਂ ਵੀ ਅਸੀਂ ਟਰੈਕਟਰਸ ਡਿਲੀਵਰ ਕਰਦੇ ਹਾਂ ਤਾਂ ਅਸੀਂ ਹਮੇਸ਼ਾ ਉਹਨਾਂ ਦੀ ਟੈਸਟਿੰਗ ਕਰਕੇ, ਤਾਂ ਕਿ
क्योंकि ये ट्रैक्टर जो यूपी तो आया हुआ सो ताकि जेडे ओनर्स को पहुँच के कोई प्रॉब्लम्स ना आन कोई लीकेजेस वगैरह ना आन सो आप हूँ इनू वाह के तुम दिखा रहे हैं ना आप चैक कर लेंगे सारे लीकेजेस वगैरह तो चलो जी करो स्टार्ट अज साडे काफ़ी ज़्यादा बारिश हुई सी जिहदे करके तकरीबन साडे वाहन गिले सीगे पर क्योंकि ट्रैक्टर अज डिलीवर होना सो असी लभ्या ते सानू एक फार्म ते एक मिल गया जी प्लॉट जिहड़ा खाली सीगा एंड जिथे असी इहनू टेस्टिंग कर सकदे सी बहुता ज़्यादा गिला भी नहीं है तो बहुता सुक्का भी नहीं है वाहन तो ट्रैक्टर तुहानू दिखाउणे जी सोहना परफॉर्म कर रहा कोई स्मोक नहीं दे रहा ट्रैक्टर एंड बड़ी वधिया परफॉर्मेंस जिहनूं आपां कह सकदे आ 13 टाइम दा टिलर बिल्कुल लोड महसूस नहीं कर रहा और एक बहुत सोहनी डेप्थ ना खेत वग रहा इस ट्रैक्टर दे सारे मकैनिकल जिहड़े काम आपां कीते ने एंड इंकलूडिंग इंजन गेयरबॉक्स लिफ्ट हिस्सा सारे काम आपां कीते आ सो लो जी आपां हुण ये वाहन ऑलमोस्ट 2 पै गई है जी तो चैक करके तुहानूं मैं सारा दिखाउणा जी एक बार चैक कर लैणे तुहानूं ऑयल प्रेशर चैक करा दिंदे आ इहदी टैंपरेचर गेज चलदे चलदे हुण खराब हो गई सी सो गेज आपां रिप्लेस करांगे जाके तो नॉर्मल ऑप्टिमम टैंपरेचर चल रहा है कोई टैंपरेचर रेज नहीं होया तो 13 टाइम का कलर तुम देखो इन्ना वधिया चल रहा ट्रैक्टर के पिछे तो मैं हुणे रुकवा के ट्रैक्टर तुहानूं इहदा ऑयल प्रेशर वगैरह दिखाउणा और तकरीबन 2 घंटे हो गए ट्रैक्टर नूं चलदे आ सो लो जी आप ट्रैक्टर रुकवा लिया तो किसी तरह दी कोई लीकेजेस नहीं दिख रही ऑयल प्रेशर बहुत वधिया उठ रहा जी अंदाजा 2 घंटे के करीब ट्रैक्टर असी जिहड़ा चला लिया जी तो हुण असी इहनू लैके जा रहे हैं जी सक्सैसफुली टेस्टिंग हो गई इहदी ते आपां हुण इहनूं जाके वॉश करके ते ट्रैक्टर डिलीवर कर देना जी ट्रैक्टर की फील्ड टैसटिंग तुसीं देख ली रेस्टोरेशन की वीडियो तुसीं देख ली तो मैं उम्मीद करदा कि ये वाला जिहड़ा ट्रैक्टर का आउटकम तुहानूं चंगा लग्या होएगा तो टैसटिंग बारे तुसीं ओपीनियन जरूर दिओ कि किदां दा परफॉर्मेंस लगी तुहानूं तो इस ट्रैक्टर की पेंट जॉब तो कंप्लीट जिन्ना जो भी असीं इत्थे कम परफॉर्म किया उहदे बारे भी तुसीं अपनी राय जरूर दिओ तो अगर तुहानूं साडे वीडियोज़ चंगे इनफॉर्मेटिव लगते हैं या तुसीं इंट्रस्टिंग समझते हैं साडे वीडियोज़ नूं तां तुसीं साडे वीडियोज़ नूं शेयर कर दिया करो अगर चैनल सबसक्राइब नहीं किया तां तुसीं साडा चैनल सबसक्राइब कर सकते हैं असीं सारे सोशल मीडिया प्लेटफॉर्म्स से अवेलेबल हाँ फेसबुक यूट्यूब एंड इंस्टाग्राम से साडे चैनल का नाम हर एक जगह PB7 मॉडिफायर ही आ तो तुसीं चैनल साडा यू कैन लुक फॉर द चैनल तो तुसीं सबसक्राइब कर सकते हैं जी मैं उम्मीद करदा कि आह वीडियो तुहानूं चंगी लगी होएगी इहोजिहा होर कंटेंट असीं नवां लैके आ रहे हैं बहुत जल्दी नवें ट्रैक्टर्स होर आ रहे हैं काफ़ी सारा गैप पै गया सी काफ़ी दिनों का क्योंकि काम च बहुत ज़्यादा ऑक्यूपाइड हो गए थे सो वीडियोज़ नहीं कर पा रहे थे तो हुण असीं कोशिश करांगे कि कंटिन्यूटी मेनटेन करके रखिए थैंक यू सो मच फॉर वॉचिंग दिस वीडियो एंड थैंक यू सो मच फॉर ट्यूनिंग इन टू PB7 मॉडिफायर्स मिलते हैं जी जल्दी नवें कंटेंट के नाल नवी वीडियोज़ के नाल थैंक यू सो मच